ਹਾਂਜੀ ਪਿਆਰੋ ਸਤਿ ਸ੍ਰੀ ਅਕਾਲ। ਨਵੀਂ ਸਾਈਟ ਦਾ ਕੰਮ ਕਰਤਾ ਜੀ ਆਪਾਂ ਸਟਾਰਟ। ਸਾਈਡ ਵਾਲੀ ਕੰਧ ਬੈਕ ਸਾਈਡ ਵਾਲੀ ਆਪਾਂ ਕਰਤੀ 4-4 ਫੁੱਟ ਤੱਕ ਚਣਾਈ। ਬਾਕੀ DPC ਆਪਾਂ ਪਾਈ ਜਾਂਦੇ ਹਲੇ। DPC ਦੀ ਸਫਾਈ ਚੈੱਕ ਕਰੋ। ਉੱਪਰ ਆਪਾਂ ਦੇ ਨਿਰੇ ਸੀਮੈਂਟ ਦਾ ਅੱਧਾ ਇੰਚ ਵਾਂਗੂ ਨਿਰੇ ਸੀਮੈਂਟ ਦਾ ਪੇਸਟ ਮਾਰਿਆ ਗਾ। ਕੰਮ ਕਿਵੇਂ ਦਾ ਲੱਗਦਾ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਜੀ।